ਸਿਹਤ ਵਿਭਾਗ ਵੱਲੋਂ ਸਿਵਲ ਸਰਜਨ ਡਾਕਟਰ ਹਰਦੀਪ ਸਿੰਘ ਕਈ ਦੀਆਂ ਹਦਾਇਤਾਂ ਤੇ ਜ਼ਿਲ੍ਹਾ ਲੈਪਰੋਸੀ ਅਧਿਕਾਰੀ ਡਾਕਟਰ ਨਿਧੀ ਦੀ ਅਗਵਾਈ ਹੇਠ ਲੋਕਾਂ ਨੂੰ ਕੁਸ਼ਠ ਰੋਗਾਂ ਬਾਰੇ ਜਾਗਰੂਕ ਕਰਨ ਲਈ ਭਗਤਾਂਵਾਲਾ ਤੋਂ ਰੈਲੀ ਕੱਢੀ ਗਈ। ਲੋਕਾਂ ਨੂੰ ਕੁਸ਼ਠ ਰੋਗਾਂ ਬਾਰੇ ਜਾਗਰੂਕ ਕਰਦਿਆਂ ਆਖਿਆ ਗਿਆ ਕਿ ਜੇ ਕਿਸੇ ਨੂੰ ਕੁਸ਼ਠ ਰੋਗ ਹੋਵੇ ਤਾਂ ਸਰਕਾਰੀ ਸਿਹਤ ਕੇਂਦਰ ਤੋਂ ਇਲਾਜ ਕਰਾਇਆ ਜਾਏ। ਕੁਸ਼ਠ ਰੋਗਾਂ ਦੇ ਇਲਾਜ ਲਈ ਇੱਥੇ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਰਾਜ ਕੌਰ, ਪ੍ਰਕਾਸ਼ ਕੌਰ ਸਮੇਤ ਕਈ ਲੋਕ ਇਸ ਰੈਲੀ 'ਚ ਸ਼ਾਮਲ ਸਨ। ਇਸ ਰੈਲੀ ਦਾ ਸਭ ਤੋਂ ਵੱਡਾ ਮਕਸਦ ਹੈ ਕਿ ਕੁਸ਼ਠ ਰੋਗ ਜਿਹੜਾ ਕਿ ਸਾਡੇ ਦੇਸ਼ ਵਿੱਚ ਅਜੇ ਵੀ ਪੂਰੀ ਤਰ੍ਹਾਂ ਨਾਲ ਮੁੱਕਿਆ ਨਹੀਂ ਹੈ, ਉਹਦੇ ਬਾਰੇ ਲੋਕਾਂ ਵਿੱਚ ਜਾਗਰੂਕਤਾ ਹੋਏ ਤਾਂ ਕਿ ਉਹ ਇਸ ਬਿਮਾਰੀ ਦਾ ਜਲਦੀ ਤੋਂ ਜਲਦੀ ਸਾਡੇ ਸੈਂਟਰ ਵਿੱਚ ਆ ਕੇ ਆਪਣਾ ਡਾਇਗਨੋਸਿਸ ਬਣਵਾਉਣ ਅਤੇ ਉਹਦਾ ਮੁਫਤ ਇਲਾਜ ਪਾਉਣ। ਗਵਰਨਮੈਂਟ ਵੱਲੋਂ ਨੈਸ਼ਨਲ ਲੈਪਰਸੀ ਰੈਡੀਕੇਸ਼ਨ ਪ੍ਰੋਗਰਾਮ ਦੇ ਅੰਡਰ ਇਸ ਬਿਮਾਰੀ ਦਾ ਮੁਫਤ ਇਲਾਜ ਦਿੱਤਾ ਜਾਂਦਾ ਹੈ, ਜੋ ਕਿ 6 ਮਹੀਨੇ ਤੋਂ ਲੈ ਕੇ 1 ਸਾਲ ਦੇ ਵਿੱਚ ਇਸ ਬਿਮਾਰੀ ਤੋਂ ਅਸੀਂ ਪੂਰੀ ਤਰ੍ਹਾਂ ਨਾਲ ਰੋਗ ਮੁਕਤ ਹੋ ਸਕਦੇ ਹਾਂ। ਇਸ ਬਿਮਾਰੀ ਦਾ ਮੁੱਖ ਲੱਛਣ ਹੈ ਕਿ ਸਰੀਰ ਉੱਤੇ ਕਿਤੇ ਨਾ ਕਿਤੇ ਕੋਈ ਸੁੰਨ ਨਿਸ਼ਾਨ ਹੋ ਸਕਦਾ ਹੈ ਜਾਂ ਪੂਰਾ ਦਾ ਪੂਰਾ ਹੀ ਅੰਗ ਸੁੰਨਤਾ ਵਿੱਚ ਗ੍ਰਸਤ ਹੋ ਸਕਦਾ ਹੈ। ਕਈ ਮਰੀਜ਼ਾਂ ਵਿੱਚ ਸਫੇਦ ਨਿਸ਼ਾਨ, ਕਈਆਂ ਵਿੱਚ ਇਹਦੇ ਫਿੱਕੇ ਰੰਗ ਦੇ ਧੱਬੇ ਦੇਖੇ ਜਾਂਦੇ ਹਨ, ਜਿਨ੍ਹਾਂ ਵਿੱਚ ਅਸੀਂ ਜੇ ਥੋੜ੍ਹੀ ਚੁੰਡੀ ਵੰਡਣ ਦੀ ਕੋਸ਼ਿਸ਼ ਕਰੀਏ ਤਾਂ ਉਹਦੇ ਵਿੱਚ ਮਹਿਸੂਸ ਨਹੀਂ ਹੁੰਦਾ ਮਰੀਜ਼ ਨੂੰ। ਸਭ ਤੋਂ ਵੱਡਾ ਇਹੀ ਇਹਦਾ ਚਿੰਨ੍ਹ ਹੈ। ਡਿਸਟ੍ਰਿਕਟ ਹੋਸਪਿਟਲ ਸਿਵਲ ਹਸਪਤਾਲ ਅੰਮ੍ਰਿਤਸਰ ਵਿਖੇ 29 ਅਤੇ 30 ਨੰਬਰ ਕਮਰੇ 'ਚ ਇਹਦੇ ਫ੍ਰੀ ਟ੍ਰੀਟਮੈਂਟ ਮਿਲਦਾ ਹੈ। ਇਸ ਤੋਂ ਇਲਾਵਾ ਮੈਡੀਕਲ ਕਾਲਜ ਅੰਮ੍ਰਿਤਸਰ, ਗੁਰੂ ਰਾਮਦਾਸ ਕਾਲਜ ਮੈਡੀਕਲ ਕਾਲਜ ਅੰਮ੍ਰਿਤਸਰ ਵਿੱਚ ਵੀ ਇਹਦਾ ਫ੍ਰੀ ਇਲਾਜ ਮਿਲਦਾ ਹੈ।